टेकल न्यूज 18 पंजाब हरियाणा हिमाचल तुसीं देख रहे हो गौरव शुक्ला मैं हां तुहाडे नाल हाजर हां खबरां दा प्राइम टाइम लैके प्राइम टाइम दे विच अज गल सरकारी नौकरी दा इंतजार कर रहे पंजाब दे नौजवानां दी जिन्हां दे विचों कई पेपरां दे लई तैयारी कर रहे ने कईआं ने तैयारी कीती होणी है ते कई ऐतवार नूं यानी 8 तरीक नूं पटवारी दा पेपर देण पहुंचे वी सी सेंटर दे उत्ते पर पुछे गए सवालां दे उत्ते विवाद हो गया। दरअसल जो आंसर की अपलोड की गई सी उस दे विच कुछ इतराज जता दिते गए विद्यार्थियों तो लैके बच्चों को पढ़ाने वाली कोचिंग सेंटर तक ने आंसर की दे उत्ते इतराज जताया ते बोर्ड ने ऑब्जेक्शन दे लई 500 रुपए फीस रख दी ते कहा गया कि तुसी एक ऑब्जेक्शन दे लई 500 रुपया भरवावो ते अपना ऑब्जेक्शन लगा सकते हो। हालांकि एक होर फिर नोटिस आया जिस दे विच कहा गया कि असी तुहाडी फीस रिफंड कर देवांगे जेकर तुहाडे ऑब्जेक्शन सही पाए जांदे ने। उस तो बाद एक होर नोटिस आया उस दे विच कहा गया कि 16 ऑब्जेक्शन ऑलरेडी साडे कोल पहुंच चुके ने वक्त-वक्त पेपरां दे विच क्योंकि अलग अलग सैट सी सैट ए सैट बी सैट सी सैट डी जिहड़े क्वेश्चन पेपर है मैं उसका जिक्र कर रहा तां 16 ऑब्जेक्शन उस पेपर दे विच आ गए ने टोटल 120 सवाल जो मेरी जानकारी दे विच है उन्होंने 16 के उत्ते ऑब्जेक्शन यह भी कह दिता गया कि कमेटी के कोल भेज दिता गया तो कमेटी हुण तय करेगी एक्सपर्ट्स की कमेटी कि ऑब्जेक्शन सही ने या नहीं ने। नाल ये भी कह दिता गया कि जे किसी नूं 16 तो वक्रा कोई ऑब्जेक्शन किसी सवाल के उत्ते है तो वह भी 14 तरीक तक अपने ऑब्जेक्शन दस दे। हुण तक किए गए ऑब्जेक्शन की लिस्ट जारी हो चुकी है पर अज सीधा सीधा सवाल सिस्टम कि गलत पेपर सैट होया कि नहीं होया जेकर होया तो फिर कौन ने हो जिन्हों के वालों पेपर सैट किया गया उन्होंने जवाबदेही कोई तय होगी ज नहीं होगी। सरकारी नौकरी का इंतजार कर रहे नौजवानों के नाल जो वरियां तो इंतजार कर रहे हैं कि पटवारी की भर्ती निकलेगी पेपर देवे सरकारी नौकरी लग जाएगी कि उन्होंने नाल मजाक नहीं कि एको क्वेश्चन पेपर के 120 सवालों के 16 के उत्ते ऑब्जेक्शन लग जाए। इतों तक असी बहुत सारे लोगों गलबात करने की कोशिश की कह रहे थे कि 5 सवाल तो सीधे गलत से जिन्हों की ऑप्शन ही सही नहीं सी। खैर अज गल करांगे कि काम ने सरकारी फिर किवें लगणगे नौजवान पटवारी। लंघे ऐतवार नूं होए पटवारी दे पेपर तो बाद पंजाब दे नौजवानां नूं नौकरी दी बहुत आस सी पर पहला पेपर दे विच आए सवाल ते फिर विभाग दे वल्लों जारी आंसर की ने बहुते विद्यार्थियों नूं निराश कीता। दरअसल पंजाब सरकार दे वल्लों 8 अगस्त नूं पटवारी अते नहरी विभाग दीआं 1152 असामियां दे लई प्रीख्या लई गई जिस तों बाद 9 अगस्त नूं प्रीख्या दे विच पुछे गए प्रश्नां दी आंसर की नूं PSSSB ने अपनी ऑफिशियल साइट ते अपलोड कीता जिस दे विच उम्मीदवारां नूं शंके नजर आए कि सही जवाब अते आंसर की दे विच दसे गए जवाबां दे विच फर्क सी। दरअसल पेपर दे विच पुछे गए प्रश्न दे लई जो ऑप्शन दसियां गईयां सी विद्यार्थियों दे इल्जाम ने कि कुछ सवालों दे विच तां 4 ऑप्शन दे विचों सही ऑप्शन सी ही नहीं ते दूजे पासे इल्जाम ए वी ने कि आंसर की दे विच भी कुछ गलत ऑप्शन लिखे गए सन जिस ते उम्मीदवारां ने बोर्ड दे नाल जदों राबता कायम कीता तां बोर्ड दे वल्लों कहा गया कि तुसीं अपने ऑब्जेक्शन दसो ते हर सवाल ते किते गए ऑब्जेक्शन दे लई विद्यार्थी नूं 500 रुपए देने होणगे जे 5 सवालां ते ऑब्जेक्शन तां 2500 रुपए। उस तो बाद अगले दिन बोर्ड ने साफ कर दिता कि जिहड़े विद्यार्थी ऑब्जेक्शन लगा रहे ने जेकर उन्हां दे इतराज़ सही होए तां फिर फीस रिफंड होएगी ते उस तो अगले ही दिन एक बार फिर तो नवां एक हुक्म आ गया जिस दे विच लिखा गया कि काफ़ी उम्मीदवारां दी ऑब्जेक्शनस बोर्ड दे कोल आईयां ने ते उन्हां ने 14 अगस्त तक एक्सपर्ट्स दी टीम तो विचार तो बाद सारी समस्या नूं हल करन दा नोटिस कढ दित्ता। जिक्र खास है कि जनवरी 2021 दे विच 1152 असामियां दे लई फार्म भरवाए गए सन जिस दे विच 233,000 तो ज़्यादा विद्यार्थियों ने अपलाई किया। BC ते SC कैटागरी दे लई करीब 250 रुपये फीस ते जनरल कैटागरी दे लई 1,000 दी करीब फीस सी। फीस भर के उम्मीदवारों ने अपने भविख के लिए तो प्रीख्या दी तो बोर्ड दी अजिहियां अणगहलियां कारण उम्मीदवारों का भविख दाव उत्ते जरूर लग्या होया है तो उन्हां दी सरकारी नौकरी वाली आस अजे होर लंबी पैंदी नजर आ रही है। ब्यूरो रिपोर्ट न्यूज 18 पंजाब। तो यह पूरा मामला असी इस रिपोर्ट के जरिए तुम्हें समझाने की कोशिश की है। मैं हम 3 तस्वीरें तुम दिखाना जो हुक्म एक एक करके इस पेपर तो बाद जारी किए गए आंसर की जारी करन तो बाद जो वैबसाइट के उत्ते पाई गई सी उस तो बाद कुछ इतराज जिताए गए तो हुक्म नंबर 1 यह आया कि 500 रुपए फीस तुसी भरा दवो तो अपना ऑब्जेक्शन तुसी लगा सकते हो।
ਤੇ ਉਸ ਤੋਂ ਬਾਅਦ ਇਸ ਦੇ ਉੱਤੇ ਵੀ ਵਿਵਾਦ ਹੋਇਆ ਕਿ ਹੁਣ 5 ਸਵਾਲਾਂ ਦੇ ਉੱਤੇ ਤਾਂ 2500 ਰੁਪਏ ਫੀਸ ਹਰ ਸਟੂਡੈਂਟ ਕਿਵੇਂ ਭਰਵਾਵੇ ਤਾਂ ਫਿਰ ਉਸ ਤੋਂ ਬਾਅਦ ਬੋਰਡ ਦੇ ਵੱਲੋਂ ਕਿਹਾ ਗਿਆ ਇੱਕ ਨੈਕਸਟ ਨੋਟਿਸ ਆ ਗਿਆ ਜਾਂ ਕਹੀਏ ਕਿ ਹੁਕਮ ਆ ਗਿਆ ਕਿ ਜਿਨ੍ਹਾਂ ਦੇ ਓਬਜੈਕਸ਼ਨ ਸਹੀ ਹੋਏ ਉਹਨਾਂ ਦੀ ਜਿਹੜੀ ਫੀਸ ਹੈ ਉਸ ਨੂੰ ਰਿਫੰਡ ਕਰ ਦਿੱਤਾ ਜਾਏਗਾ ਜਿਹੜੀ 500 ਰੁਪਏ ਤੁਸੀਂ ਪਰ ਓਬਜੈਕਸ਼ਨ ਜਿਹੜੀ ਫੀਸ ਹੋਏਗੀ ਉਸ ਤੋਂ ਬਾਅਦ ਇੱਕ ਥਰਡ ਹੁਕਮ ਹੋਰ ਆ ਗਿਆ ਕਹੀਏ ਕਿ ਨੋਟਿਸ ਆ ਗਿਆ ਜਿਸ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਅਸੀਂ 16 ਜਿਹੜੇ ਓਬਜੈਕਸ਼ਨਸ ਆਲਰੇਡੀ ਸਾਡੇ ਕੋਲ ਪਹੁੰਚ ਚੁੱਕੇ ਨੇ ਹੁਣ ਬਾਕੀ ਸਟੂਡੈਂਟ ਸੇਮ ਸਵਾਲਾਂ ਦੇ ਉੱਤੇ ਓਬਜੈਕਸ਼ਨ ਨਾ ਭੇਜਣ ਜਾਂ ਆਪਣੇ ਫਾਈਲ ਨਾ ਕਰਨ ਇਸ ਦਾ ਮਤਲਬ ਇਹ ਸੀ ਕਿ ਤੁਹਾਨੂੰ ਪੈਸੇ ਵੀ ਭਰਨ ਦੀ ਲੋੜ ਨਹੀਂ ਇਹ 16 ਪੇਪਰਾਂ ਦੇ ਉੱਤੇ ਜਾਂ 16 ਕੁਐਸਚਨਸ ਦੇ ਉੱਤੇ ਓਬਜੈਕਸ਼ਨ ਸਾਡੇ ਕੋਲ ਆਲਰੇਡੀ ਆ ਚੁੱਕੇ ਨੇ ਤਾਂ ਇਹ ਤਿੰਨ ਹੁਕਮ ਨੇ ਜਿਹੜੇ 3 ਦਿਨਾਂ ਦੇ ਵਿੱਚ ਵੱਖ ਵੱਖ ਬਦਲ ਦੇਣਾ ਸਰ ਤਾਂ ਜੇ ਇਸ ਦੇ ਉੱਤੇ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਤਾਰੁਫ ਕਰਵਾਉਣਾ ਅੱਜ ਸਾਡੇ ਨਾਲ ਮਹਿਮਾਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਡਾਇਰੈਕਟਲੀ ਜਿਹੜਾ ਬੋਰਡ ਆਨਸਰੇਬਲ ਹੈ ਜਿਨ੍ਹਾਂ ਦੇ ਵੱਲੋਂ ਇਹ ਪੂਰਾ ਕੰਡਕਟ ਕਰਵਾਇਆ ਜਾਂਦਾ ਉਹਨਾਂ ਤੋਂ ਵੀ ਅਸੀਂ ਸਵਾਲ ਜਵਾਬ ਕਰ ਸਕੀਏ ਤੇ ਇਸ ਚਰਚਾ ਦੇ ਵਿੱਚ ਜੁੜ ਰਹੇ ਨੇ ਰਮਨ ਬਹਿਲ ਜੀ ਚੇਅਰਮੈਨ ਨੇ ਪੰਜਾਬ ਸਬਆਰਡੀਨੇਟ ਸਿਲੈਕਸ਼ਨ ਸਟਾਫ ਬੋਰਡ ਦੇ ਬਹੁਤ ਬਹੁਤ ਸਵਾਗਤ ਹੈ ਸਰ ਨਿਊਜ਼ 18 ਪੰਜਾਬ ਦੇ ਉੱਤੇ ਤੁਹਾਡਾ ਇਸ ਦੇ ਨਾਲ ਹੀ ਸਾਡੇ ਨਾਲ ਜੇ ਐਸ ਗਿੱਲ ਜੀ ਜੁੜ ਰਹੇ ਨੇ ਮੁਖੀ ਨੇ ਕੋਚਿੰਗ ਸੈਂਟਰ ਦੇ ਸੋ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ ਬਹਿਲ ਸਾਹਿਬ ਸ਼ੁਰੂਆਤ ਤੁਹਾਡੇ ਤੋਂ ਬਹੁਤ ਸਾਰਾ ਵਿਵਾਦ ਹੋਇਆ ਮੇਰਾ ਡਾਇਰੈਕਟ ਸਵਾਲ ਪਹਿਲਾ ਅਨਸਰੇਬਲ ਹੈ ਬੋਰਡ ਤੁਹਾਨੂੰ ਲੱਗਦਾ ਕਿ ਕੁਤਾਹੀ ਹੋਈ ਹੈ ਅਣਗਹਿਲੀ ਹੋਈ ਹੈ ਕੋਈ ਗਲਤੀ ਹੋਈ ਹੈ ਐਸੀ ਕੋਈ ਗੱਲ ਨਹੀਂ ਮਿਸਟਰ ਸ਼ੁਕਲਾ ਜੀ ਇਹ ਤੁਸੀਂ ਜਿੰਨੇ ਵੀ ਦੇਖਿਓ ਬੇਸਿਕਲੀ ਜਿਹੜਾ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਹੈ ਜੀ ਅਸੀਂ ਆਊਟਸੋਰਸ ਕਰਦੇ ਹਾਂ ਟੂ ਕੰਡਕਟ ਦੀ ਐਗਜ਼ਾਮੀਨੇਸ਼ਨ ਅੱਛਾ ਨੋਰਮਲੀ ਇਹ ਪਹਿਲੀ ਵਾਰੀ ਨਹੀਂ ਹੋਇਆ ਤੁਸੀਂ ਦੇਖਦੇ ਹੋ ਵੀ ਜਦੋਂ ਵੀ ਕੋਈ ਪੇਪਰ ਹੁੰਦੇ ਨੇ ਉਹਦੇ ਵਿੱਚ ਕਿਤੇ ਨਾ ਕਿਤੇ ਕਿਉਂਕਿ ਇਹ ਸਾਰਾ ਬਹੁਤ ਜਿਹੜੀ ਆਊਟਸੋਰਸ ਏਜੰਸੀ ਹੁੰਦੀ ਹੈ ਇਹਨੂੰ ਬੜਾ ਕੌਨਫੀਡੈਂਸ਼ਲੀ ਉਹ ਕਰਦੇ ਨੇ ਜੀ ਔਰ ਕਿਤੇ ਨਾ ਕਿਤੇ ਕਿਸੇ ਵਕਤ ਪ੍ਰਿੰਟਿੰਗ ਦੇ ਵਿੱਚ ਥੋੜ੍ਹੀ ਬਹੁਤ ਮਿਸ ਪ੍ਰਿੰਟ ਜਾਂ ਕਿਸੇ ਵਕਤ ਕੁਝ ਗਲਤੀਆਂ ਹੋ ਜਾਂਦੀਆਂ ਨੇ ਸੋ ਨੋਰਮਲੀ ਤੁਸੀਂ ਸਾਡਾ ਨੋਟਿਸ ਦੇਖੋਗੇ ਕਿ ਬਿਫੋਰ ਦੀ ਐਗਜ਼ਾਮੀਨੇਸ਼ਨ ਆਫ ਦੀ ਕੰਡਕਟ ਆਫ ਦੀ ਐਗਜ਼ਾਮੀਨੇਸ਼ਨ ਜਿਹੜਾ ਅਸੀਂ ਸ਼ਡਿਊਲ ਪਾਉਂਦੇ ਹਾਂ ਉਹਦੇ 'ਚ ਲਿਖਦੇ ਹਾਂ ਕਿ ਫਲਾਂ ਤਰੀਕ ਨੂੰ ਪੇਪਰ ਹੋਏਗਾ ਉਸ ਤੋਂ ਇੰਨੇ ਦਿਨਾਂ ਦੇ ਬਾਅਦ ਤੁਹਾਨੂੰ ਆਂਸਰ ਕੀ ਪੈ ਜਾਏਗੀ ਔਰ ਆਂਸਰ ਕੀ ਤੋਂ ਬਾਅਦ ਓ ਐਮ ਆਰ ਵੀ ਆਲਰੇਡੀ ਬੱਚਿਆਂ ਦੀ ਡੋਮੇਨ 'ਚ ਆ ਜਾਏਗੀ ਠੀਕ ਹੈ ਉਸ ਤੋਂ ਬਾਅਦ ਜਿਹੜੇ ਕੈਂਡੀਡੇਟਸ ਨੇ ਦੇ ਵਿਲ ਸੀ ਕਿ ਕਿਸੇ ਉੱਤੇ ਕਿਸੇ ਸਵਾਲ ਦੇ ਕੋਈ ਕਨਫਿਊਜ਼ਨ ਹੈ ਜਾਂ ਕਿਸੇ ਸਵਾਲ ਦੇ ਵਿੱਚ ਕੋਈ ਗਲਤੀ ਹੈ ਉਹਦੇ 'ਤੇ ਤੁਸੀਂ ਆਪਣੇ ਓਬਜੈਕਸ਼ਨ ਜਿਹੜੇ ਹੋ ਉਹ ਫਾਈਲ ਕਰ ਸਕਦੇ ਹੋ ਜੀ ਔਰ ਜਿਸ ਵਕਤ ਉਹ ਓਬਜੈਕਸ਼ਨ ਫਾਈਲ ਹੋ ਜਾਂਦੇ ਨੇ ਉਸ ਤੋਂ ਬਾਅਦ ਜਿਹੜੀ ਉਹ ਏਜੰਸੀ ਦੀ ਐਕਸਪਰਟ ਕਮੇਟੀ ਹੈ ਉਹਦੇ 'ਤੇ ਬੈਠ ਕੇ ਉਹਨੂੰ ਡਿਸਾਈਡ ਕਰ ਦਿੰਦੀ ਹੈ ਦਿਸ ਇਜ਼ ਨੋਟ ਹੈਪਨਡ ਫੋਰ ਦੀ ਫਸਟ ਟਾਈਮ ਹਰ ਐਗਜ਼ਾਮੀਨੇਸ਼ਨ ਦੇ ਵਿੱਚ ਕਿਤੇ ਨਾ ਕਿਤੇ 2-3 ਕੁਐਸਚਨ ਦੇ ਉੱਪਰ ਕੋਈ ਪ੍ਰੋਬਲਮ ਕਨਫਿਊਜ਼ਨ ਆ ਜਾਂਦਾ ਠੀਕ ਹੈ ਮਤਲਬ ਇਹਦੇ ਵਿੱਚ ਵੀ ਜੀ ਮੇਰੇ ਇਸ ਨੋਟ ਇਟ ਇਜ਼ ਨੋਟ ਅ ਵੈਰੀ ਐਕਸਟਰਾ ਆਰਡੀਨਰੀ ਥਿੰਗ ਠੀਕ ਹੈ ਅਸੀਂ ਜਿੰਨੇ ਵੀ ਪੇਪਰ ਬੋਰਡ ਨੇ ਪਿਛਲੇ ਵੀ ਕਰਵਾਏ ਨੇ ਕਿਉਂਕਿ ਇਹਦੇ ਵਿੱਚ ਤਦਾਦ 233,000 ਐਪਲੀਕੇਸ਼ਨ ਸੀਗੀ ਔਰ 132,72,000 ਤੇ 473 ਕੈਂਡੀਡੇਟ ਅਪੀਅਰ ਹੋਏ ਨੇ ਠੀਕ ਹੈ ਸੋ ਇਹ ਓਬਜੈਕਸ਼ਨਸ ਹਰ ਵਾਲੀ ਆਉਂਦੇ ਨੇ ਔਰ ਉਹਦੇ 'ਚ ਜਿਹੜੀ ਐਕਸਪਰਟ ਕਮੇਟੀ ਡਿਸਾਈਡ ਕਰਦੀ ਆ ਉਹਦੇ ਅਕੋਰਡਿੰਗਲੀ ਜਿਹੜੀ ਰਿਵਾਈਜ਼ਡ ਆਨਸਰ ਕੀ ਹੁੰਦੀ ਆ ਉਹ ਪਾ ਦਿੱਤੀ ਜਾਂਦੀ ਆ ਸੋ ਪਹਿਲੀ ਜਿਹੜੀ ਆਨਸਰ ਕੀ ਆਉਂਦੇ ਆ ਉਹਨੂੰ ਅਸੀਂ ਪ੍ਰੋਵੀਜ਼ਨਲ ਆਨਸਰ ਕੀ ਕਹਿੰਦੇ ਆ ਠੀਕ ਹੈ ਔਰ ਪ੍ਰੋਵੀਜ਼ਨਲ ਆਨਸਰ ਕੀ ਤੋਂ ਬਾਅਦ ਮੇਰੀ ਬੇਨਤੀ ਸੁਣ ਲਓ ਜੀ ਜੀ ਔਰ ਉਸ ਤੋਂ ਬਾਅਦ ਜਿਸ ਵਕਤ ਕੈਂਡੀਡੇਟਸ ਓਬਜੈਕਸ਼ਨ ਕਰਦੇ ਨੇ ਵੈਨ ਦੋਜ਼ ਓਬਜੈਕਸ਼ਨਸ ਆਰ ਡਿਸਾਈਡਡ ਉਸ ਤੋਂ ਬਾਅਦ ਅਮੈਂਡਡ ਆਨਸਰ ਕੀ ਪੈ ਜਾਂਦੀ ਆ ਔਰ ਉਹਦੇ ਬਾਅਦ ਇਹ ਫਾਈਨਲ ਰਿਜ਼ਲਟ ਜਿਹੜਾ ਉਹ ਡਿਕਲੇਅਰ ਕੀਤਾ ਜਾਂਦਾ ਇਹਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤਕਰੀਬਨ 16 ਕੁਐਸਚਨ ਦੇ ਉੱਪਰ ਓਬਜੈਕਸ਼ਨ ਆਏ ਨੇ ਬਿਲਕੁਲ ਇਹਦਾ ਇਹ ਮਤਲਬ ਨਹੀਂ ਕਿ 16 ਦੇ 16 ਹੀ ਠੀਕ ਨੇ ਜਾਂ 16 ਦੇ 16 ਗਲਤ ਨੇ ਠੀਕ ਹੈ ਸੋ ਦੀਸ ਆਰ ਦੀ ਓਬਜੈਕਸ਼ਨ ਸੋ ਐਵਰੀਬਾਡੀ ਹੈਜ਼ ਦੀ ਰਾਈਟ ਉਸ ਤੋਂ ਬਾਅਦ ਐਕਸਪਰਟ ਕਮੇਟੀ ਦੇਖੇਗੀ ਆਇਆ 16 ਦੇ 16 ਚ ਫਰਕ ਆ 2 ਚ ਫਰਕ ਹੈ 4 ਚ ਫਰਕ ਹੈ 5 ਚ ਫਰਕ ਹੈ ਠੀਕ ਹੈ ਉਸ ਤੋਂ ਬਾਅਦ ਉਹ ਜਿਹੜੀ ਕਮੇਟੀ ਆ ਉਹ ਰਿਵਾਈਜ਼ਡ ਆਨਸਰ ਕੀ ਪਾ ਕੇ ਉਹਦਾ ਰਿਜ਼ਲਟ ਜਿਹੜਾ ਉਹ ਡਿਕਲੇਅਰ ਕਰ ਦੂਗੀ ਜਿਸ ਤਰ੍ਹਾਂ ਕੋਈ ਕੁਐਸਚਨ ਦੇ ਵਿੱਚ ਠੀਕ ਹੈ ਸਰ ਤੁਹਾਡਾ ਪੁਆਇੰਟ ਆ ਗਿਆ ਤੁਸੀਂ ਇਸ ਨੂੰ ਕਹਿ ਰਹੇ ਹੋ ਕਿ ਇੱਕ ਮਿਸਟੇਕ ਹੈ ਮੇਰੇ 2 ਸਵਾਲ ਨੇ ਫਸਟ ਡੋਂਟ ਯੂ ਥਿੰਕ ਇਹ ਬਹੁਤ ਅਨਪ੍ਰੋਫੈਸ਼ਨਲ ਵੇ ਹੈ ਇੱਕ ਵੱਡੀ ਭਰਤੀ ਨੂੰ ਕਰਨ ਦਾ ਨਹੀਂ ਅਨਸਰੇਬਲ ਹੈ ਕਿ ਨਹੀਂ ਸਰ ਜਿਹੜੀ ਤੁਸੀਂ ਆਊਟਸੋਰਸਿੰਗ ਦਾ ਜ਼ਿਕਰ ਕਰ ਰਹੇ ਹੋ ਉਹ ਅਨਸਰੇਬਲ ਹੈ ਕਿ ਨਹੀਂ ਨਹੀਂ ਅਨਸਰੇਬਲ ਦੇਖੋ ਇਨ ਐਵਰੀ ਐਗਜ਼ਾਮੀਨੇਸ਼ਨ ਅਸੀਂ ਪਿੱਛੇ ਪੇਪਰ ਲਿਆ ਇੱਕ ਅਸਿਸਟੈਂਟ ਸੁਪਰਡੈਂਟ ਜੇਲ ਦਾ ਉਹਦੇ ਵਿੱਚ ਵੀ 2-3 ਸਵਾਲ ਦੇ ਉੱਪਰ ਕਨਫਿਊਜ਼ਨ ਆਇਆ ਸੀਗਾ ਔਰ ਕਈ ਵਕਤ ਕੀ ਹੁੰਦਾ ਕਿ ਬਾਅਦ ਦੇ ਵਿੱਚ ਵੀ ਜਿਹੜੇ ਬੱਚੇ ਨੇ ਕਿਸੇ ਵਕਤ ਲੀਗਲ ਰੈਮਡੀ ਲੈ ਲੈਂਦੇ ਨੇ ਔਰ ਉਹਦੇ ਵਿੱਚ ਵੀ ਕੋਈ ਇਹੋ ਜਿਹੀ ਗੱਲ ਆਵੇ ਰਿਜ਼ਲਟ ਰਿਵਾਈਜ਼ ਹੋ ਜਾਂਦਾ
ਸੋ ਇਹ ਜਿੰਨਾ ਵੀ ਪੇਪਰ ਸੈਟਿੰਗ ਦਾ ਕੰਮ ਹੁੰਦਾ ਜਾਂ ਹੁੰਦਾ ਉਹਦੇ ਵਿੱਚ ਕਿਤੇ ਨਾ ਕਿਤੇ ਬਿਕੋਜ਼ ਇਟ ਇਜ਼ ਵੈਰੀ ਕੌਨਫੀਡੈਂਸ਼ਲੀ ਔਰ ਜਿਹੜੇ ਕਰਦੇ ਨੇ ਉਹਦੇ 'ਚ ਕਿਤੇ ਪ੍ਰਿੰਟਿੰਗ ਦੇ ਵਿੱਚ ਜਾਂ ਕਿਤੇ ਦੇ ਵਿੱਚ ਕੋਈ ਇਹੋ ਜਿਹੀ ਮੁਸ਼ਕਲ ਆ ਜਾਂਦੀ ਹੈ ਦਿਸ ਇਜ਼ ਅ ਰੂਟੀਨ ਨੋਰਮਲੀ ਸਾਰੇ ਐਗਜ਼ਾਮਸ ਦੇ ਵਿੱਚ ਹੁੰਦੀ ਹੈ ਸਿਰਫ ਐਸ ਐਸ ਬੋਰਡ ਦੇ ਐਗਜ਼ਾਮ 'ਚ ਨਹੀਂ ਹੋ ਰਹੀ ਨੋਰਮਲੀ ਜਿਹੜੇ ਵੀ ਕੰਡਕਟ ਕਰਨਗੇ ਉਹਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ ਔਰ ਆਬਜੈਕਸ਼ਨਸ ਤੋਂ ਬਾਅਦ ਉਹਨਾਂ ਨੂੰ ਉਹਦਾ ਇਨਸਾਫ ਹੋ ਜਾਂਦਾ ਜੇ ਸਪੋਜ਼ ਕਰੋ ਕੋਈ ਇਨਵੈਲਿਡ ਐਗਜ਼ਾਮਪਲ ਦੇਣ ਲੱਗਾ ਤੁਹਾਨੂੰ ਇਨ ਕੇਸ ਦੇ ਵਿੱਚ ਜਿਹੜੇ ਇਨਵੈਲਿਡ ਕੁਐਸਚਨ ਆ ਜਾਂਦਾ ਉਹਦੇ ਨੰਬਰ ਫਿਰ ਸਾਰਿਆਂ ਨੂੰ ਮਿਲ ਜਾਂਦੇ ਨੇ ਸੋ ਦਿਸ ਇਜ਼ ਨੋਰਮਲੀ ਇਹ ਰੂਟੀਨ ਦੇ ਨਾਲ ਹੁੰਦਾ ਔਰ ਸੈਕੰਡਲੀ ਦਿਸ ਇਜ਼ ਅ ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਇਸ ਤੋਂ ਬਾਅਦ ਫਿਰ ਸਾਡਾ ਸੈਕੰਡ ਐਗਜ਼ਾਮ ਵੀ ਆਉਣਾ ਠੀਕ ਹੈ ਸਰ ਮੈਂ ਤੁਹਾਡੇ ਕੋਲ ਵਾਪਸ ਆਉਂਦਾ ਟੋਟਲ ਚੇਅਰਮੈਨ ਸਾਹਿਬ ਕਹਿ ਰਹੇ ਨੇ ਕਿ ਕਿਉਂ ਇਸ ਦੇ ਉੱਪਰ ਇੰਨਾ ਬਵਾਲ ਹੈ ਸਮਝਾਓ ਲੋਕਾਂ ਨੂੰ ਜਾਂ ਤੁਸੀਂ ਵੀ ਦੱਸੋ ਨਾ ਕਿ ਕਿਉਂ ਆਖਿਰ ਇੰਨਾ ਤੁਸੀਂ ਇਸ ਦੇ ਉੱਤੇ ਵਿਵਾਦ ਹੈ ਜਾਂ ਕਿਉਂ ਇਸ ਦੇ ਉੱਤੇ ਇੰਨਾ ਇਤਰਾਜ਼ ਜਤਾ ਰਹੇ ਹੋ ਸਭ ਤੋਂ ਪਹਿਲਾਂ ਤਾਂ ਚੇਅਰਮੈਨ ਸਾਹਿਬ ਨੂੰ ਤੇ ਸਾਰੇ ਨਿਊਜ਼ 18 ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਸਾਡੇ ਡਾਇਰੈਕਟ ਗੱਲ ਸੁਣ ਰਹੇ ਹੈ ਔਰ ਸਰ ਪਿਛਲੀ ਗੱਲ ਤਾਂ ਇਹ ਹੈ ਕਿ ਪਿਛਲੇ 4 ਸਾਲਾਂ ਤੋਂ ਨਾ ਬੱਚੇ ਬੇਸਬਰੀ ਨਾਲ ਤਿਆਰੀ ਕਰ ਰਹੇ ਹੈ ਪਰ ਮੈਂ ਕਹਿ ਸਕਦਾ ਕਿ ਪਿਛਲੇ 4 ਸਾਲਾਂ ਦੀ ਸਭ ਤੋਂ ਵੱਡੀ ਭਰਤੀ ਹੈ ਜਿਹੜੀ ਕਿ 2,00,000 ਕੈਂਡੀਡੇਟ ਪੇਪਰ ਦਿੱਤੇ ਹੈ ਜਿਨ੍ਹਾਂ ਨੇ ਠੀਕ ਹੈ ਸਰ ਜਿੰਨੇ ਬੋਰਡ ਦੀ ਇਸ ਪੇਪਰ ਨੂੰ ਸਹੀ ਤਰੀਕੇ ਨਾਲ ਬੜੇ ਸੁਜੱਜੇ ਢੰਗ ਨਾਲ ਏਜੰਸੀ ਤੋਂ ਤਿਆਰ ਹੋਣਾ ਚਾਹੀਦਾ ਸੀਗਾ ਠੀਕ ਹੈ ਗੱਲ ਇੱਥੇ ਇਹ ਨਹੀਂ ਗੀ ਕਿ ਮਿਸਟੇਕ ਹੋਣਾ ਪਰ ਮਿਸਟੇਕ ਹੁੰਦੀ ਹੈ 1 ਜਾਂ 2 ਔਰ ਮਿਸਟੇਕ ਨੂੰ ਮੰਨ ਲੈਣਾ ਉਹਨੂੰ ਮੰਨਿਆ ਜਾਂਦਾ ਕਿ ਠੀਕ ਹੈ ਜੀ ਇਹ ਗਲਤੀ ਹੋ ਗਈ ਹੈ ਪਰ ਉਸ ਗਲਤੀ ਨੂੰ ਵੀ ਨਹੀਂ ਮੰਨਣਾ ਔਰ ਬੋਰਡ ਵੱਲੋਂ ਇਹ ਨੋਟਿਸ ਦੇਣਾ ਕਿ ਜੀ 500 ਰੁਪਏ ਪੇ ਕਰੋ ਮੈਂ ਇੱਕ ਐਵਰੇਜ ਰੱਖਦਾ ਕਿ ਇੱਕ ਗ੍ਰਾਮੀਣ ਖੇਤਰ ਦਾ ਬੱਚਾ ਹੈ ਸਰ 1,000 ਰੁਪਏ ਉਹਨੇ ਫੀਸ ਪੇ ਕੀਤੀ ਹੈ ਉਹਨੂੰ ਅਗਰ 5 ਕੁਐਸਚਨ ਤਾਂ ਸ਼ਰੇਆਮ 7 ਕੁਐਸਚਨ ਬੋਰਡ ਦੇ ਸ਼ਰੇਆਮ ਗਲਤ ਹੈ ਦੂਸਰੀ ਗੱਲ ਹੈ ਕਿ ਸਾਡਾ ਭਰਤੀ ਬੋਰਡ PPSC ਵੀ ਹੈ ਉਹ ਕਦੇ ਵੀ ਬਣ ਲੈਂਦਾ ਉਹ ਕਹਿੰਦਾ ਕਿ ਤੁਸੀਂ 3 ਦਿਨਾਂ ਦੇ ਅੰਦਰ ਤੁਹਾਡਾ ਓਬਜੈਕਸ਼ਨ ਪਾਓ ਕੀ ਹੈ ਪਰ ਸਾਡੇ ਤੇ ਇੱਥੇ ਇਹ ਇੱਕ ਹੁਕਮ ਦਿੱਤਾ ਹੈ ਇੱਕ ਜਿਸ ਬੱਚੇ ਨੇ ਬੜੀ ਮੁਸ਼ਕਲ ਨਾਲ ਫੀਸ ਭਰੀ ਹੈ ਸ਼ਾਇਦ ਬਹੁਤ ਇੰਨੇ ਤੇ ਫੀਸ ਕਰਕੇ ਫਾਰਮ ਵੀ ਨਹੀਂ ਭਰੇ ਹੋਣੇ ਦੂਸਰੀ ਗੱਲ ਹੈ ਕਿ ਬੱਚਾ ਜਿਹੜਾ ਪਿਛਲੋ ਕਾਫੀ ਪੈਸਾ ਲਾ ਕੇ ਤਿਆਰੀ ਕਰ ਰਿਹਾ ਔਰ ਉਸ ਬੱਚੇ ਦੇ ਸਾਹਮਣੇ ਇਹ ਚੀਜ਼ ਆਈ ਹੈ ਉਹ ਬੱਚਾ ਇੰਨਾ ਜ਼ਿਆਦਾ ਡੀਮੋਟੀਵੇਟ ਹੋ ਗਿਆ ਕਿ ਸਾਡੇ ਕੋਲ ਡਾਇਰੈਕਟ ਫੋਨ ਆਏ ਹੈ ਕਿ ਜੀ ਮੈਨੂੰ ਘਰ ਦੇ ਪੈਸੇ ਨਹੀਂ ਦੇ ਰਹੇ ਮੈਨੂੰ ਕਿੱਥੋਂ ਪੈਸਾ ਅਰੇਂਜ ਕਰਕੇ ਮੈਂ ਇਹ ਓਬਜੈਕਸ਼ਨ ਕਰਾਂ ਫਿਰ ਗੱਲ ਸਰ ਇਸੇ ਸਿਸਟਮ ਓਬਜੈਕਸ਼ਨ ਨੂੰ ਆਨਲਾਈਨ ਵੀ ਕੀਤਾ ਜਾ ਸਕਦਾ ਸੀਗਾ ਫਿਰ ਇਹਨੂੰ ਦਿੱਤਾ ਗਿਆ ਕਿ ਤੁਸੀਂ DD ਬਣਾਓ ਕਾਫੀ ਲੰਬੀ ਵਾਈਡ ਪ੍ਰੋਸੈਸ ਹੈ ਕਿ ਵਿਦਿਨ 3 ਦਿਨਾਂ ਦੇ ਵਿੱਚ ਪੂਰੀ ਵੀ ਨਹੀਂ ਹੋ ਸਕਦੀ ਠੀਕ ਹੈ ਹੁਣ ਸ੍ਰੀਮਾਨ ਜੀ ਮੇਰਾ ਸਵਾਲ ਇੱਥੇ ਇਹ ਹੈਗਾ ਕਿ ਚਲੋ ਓਬਜੈਕਸ਼ਨ ਜਿੱਥੇ ਬਿਲਕੁਲ ਬੇਸਲੈਸ ਵੀ ਹੋਣਗੇ ਅਸੀਂ ਤੇ ਇਹ ਵੀ ਕਹਿਤਾ ਕਿ ਜੇ ਇੱਕ ਕੈਂਡੀਡੇਟ ਨੇ ਓਬਜੈਕਸ਼ਨ ਕਰਤਾ ਤੇ ਬਾਕੀ 1,72,000 ਬੰਦੇ ਨੂੰ ਓਬਜੈਕਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ ਓਨਲੀ ਦੈਟ ਵਨ ਓਬਜੈਕਸ਼ਨ ਵਿਲ ਪ੍ਰੀਵੇਲ ਫਾਰ ਐਵਰੀਬਾਡੀ ਇਹ ਜਿਹੜਾ 500 ਰੁਪਇਆ ਫੀਸ ਰੱਖੀ ਗਈ ਆ ਕੋਈ ਇਹ ਪੈਸੇ ਬੋਰਡ ਨੂੰ ਲੈਣ ਵਾਸਤੇ ਨਹੀਂ ਹੈਗੀ ਇਟ ਇਜ਼ ਜਸਟ ਏ ਟੋਕਨ ਵੀ ਜਿਹਦੇ ਨਾਲ ਇੱਕ ਬੇਸਲੈਸ ਬਹੁਤ ਜ਼ਿਆਦਾ ਓਬਜੈਕਸ਼ਨ ਫਿਰ ਲੋਕ ਆਉਣੇ ਸ਼ੁਰੂ ਹੋ ਜਾਂਦੇ ਨੇ ਠੀਕ ਹੈ ਇਨ ਆਰਡਰ ਟੂ ਚੈੱਕ ਜੇ ਕਿਸੇ ਇੱਕ ਨੇ ਵੀ ਓਬਜੈਕਸ਼ਨ ਇੱਕ ਸਵਾਲ ਦੇ ਉੱਪਰ ਕਰਤਾ ਤਾਂ ਦੈਟ ਵਿਲ ਬੀ ਵੈਲਿਡ ਫਾਰ ਐਵਰੀਬਾਡੀ ਨਹੀਂ ਬਹਿਲ ਸਾਹਿਬ ਉਹ ਇੱਕ ਪੈਰਲਰ ਇਹ ਵੀ ਕਹਿ ਰਹੇ ਨੇ ਕਿ ਬਾਕੀ ਬੋਰਡ ਨਹੀਂ ਰੱਖਦੇ ਬਹੁਤ ਵੱਡੇ ਵੱਡੇ ਬੋਰਡ ਸਰ ਨਹੀਂ ਐਸੀ ਵੀ ਗੱਲ ਅਸੀਂ ਜਿੰਨੇ ਵੀ ਐਗਜ਼ਾਮ ਲਏ ਨੇ ਅਸੀਂ ਆ ਪਿਛਲੇ ਮਹੀਨੇ ਅਸਿਸਟੈਂਟ ਸੁਪਰਡੈਂਟ ਜੇਲ੍ਹ ਦਾ ਲਿਆ ਸੇਮ ਉਹਦੇ ਵਿੱਚ ਫੀਸ ਸੀਗੀ ਉਹ ਬਹੁਤ ਘੱਟ ਔਰ ਇਹਦੇ ਵਿੱਚ ਵੀ ਅਸੀਂ ਇਹ ਵੀ ਕਹਿਤਾ ਕਿ ਜੇ ਤੁਹਾਡੇ ਓਬਜੈਕਸ਼ਨ ਜਿਹੜੇ ਨੇ ਸਸਟੇਨ ਹੋ ਜਾਂਦੇ ਨੇ ਦੈਟ ਮਨੀ ਵਿਲ ਬੀ ਰਿਫੰਡਡ ਉਹ ਇਟ ਇਜ਼ ਓਨਲੀ ਟੂ ਚੈੱਕ ਵੀ ਜਿਹੜਾ ਬਹੁਤ ਜ਼ਿਆਦਾ ਇੱਕਦਮ ਹੀ ਤੁਸੀਂ ਓਬਜੈਕਸ਼ਨ ਪਾਈ ਜਾਓਗੇ ਰਿਜ਼ਲਟ ਕੀ ਹੋਏਗਾ ਰਿਜ਼ਲਟ ਹੋਏਗਾ ਰਿਜ਼ਲਟ ਡਿਲੇ ਹੋਏਗਾ ਬਹੁਤ ਸਾਰੇ ਓਬਜੈਕਸ਼ਨ ਫ੍ਰਿਵਲਸ ਆ ਜਾਣਗੇ ਵਿਦਆਊਟ ਐਨੀ ਬੇਸਿਸ ਆ ਜਾਣਗੇ ਤੇ ਉਹਨੂੰ ਡਿਸਾਈਡ ਕਰਨ ਲਈ ਇਟ ਵਿਲ ਅਗੇਨ ਟੇਕ ਸੋ ਮਚ ਆਫ ਟਾਈਮ ਠੀਕ ਹੈ ਜਿਹੜਾ ਮਨਸ਼ਾ ਸਾਡਾ ਸੀਗਾ ਉਹ ਖਤਮ ਹੋ ਜਾਂਦਾ ਸੋ ਇਹ ਪੈਸਾ ਕੋਈ ਐਸੀ ਫੀਸ ਨਹੀਂ ਰੱਖੀ ਗਈ ਇਟ ਇਜ਼ ਜਸਟ ਅ ਸਮਾਲ ਚੈੱਕ ਜਿਹਦੇ ਨਾਲ ਇੱਕ ਅਨਨੈਸੈਸਰੀ ਬਹੁਤ ਜ਼ਿਆਦਾ ਗੇਟ ਆਫ ਓਬਜੈਕਸ਼ਨਸ
ਬੇਸਲੈਸ ਨਾ ਖੁੱਲੀ ਹੋ ਜਾਏ ਜੇ ਇੱਕ ਨੇ ਵੀ ਆਬਜੈਕਸ਼ਨ ਕਰਤਾ ਦੈਟ ਵਿਲ ਪ੍ਰੀਵੇਲ ਠੀਕ ਹੈ ਸਰ ਤੁਹਾਡਾ ਪੁਆਇੰਟ ਆ ਗਿਆ ਸਰ ਮੈਨੂੰ ਇੱਕ ਵਾਰੀ ਗਿੱਲ ਸਾਹਿਬ ਤੋਂ ਕੰਪਲੀਟ ਕਰ ਲੈਣ ਦਿਓ ਗਿੱਲ ਸਾਹਿਬ ਗੱਲ ਕੰਪਲੀਟ ਕਰੋ ਪ੍ਰੈਕਟੀਕਲੀ ਜਿਹੜੀ ਗੱਲ ਉਹ ਕਹਿ ਰਹੇ ਨੇ ਉਹ ਲੋਕਾਂ ਨੂੰ ਵੀ ਸਮਝ ਆ ਰਹੀ ਹੋਏਗੀ ਕਿ ਸੋਲਿਡ ਹੈ ਇਹ ਨਾ ਹੋਵੇ ਕਿ 173,000 ਬੱਚੇ ਅਪੀਅਰ ਹੋਏ ਸੀ ਉਸਦੇ ਵਿੱਚੋਂ 1.5 ਲੱਖ ਉੱਠ ਕੇ ਆਬਜੈਕਸ਼ਨ ਕਰਨ ਲੱਗ ਜਾਣ ਫਿਰ ਬੋਰਡ ਤੋਂ ਆਬਜੈਕਸ਼ਨ ਦੇਖਦਾ ਰਹੇਗਾ ਪ੍ਰੈਕਟੀਕਲ ਗੱਲ ਕਰੀਏ ਜੇ ਆਪਾਂ ਨਾ ਤਾਂ ਉਹ ਤਾਂ ਕਹਿ ਰਹੇ ਨੇ ਕਿ ਠੀਕ ਹੈ ਇੱਕ ਨੇ ਆਬਜੈਕਸ਼ਨ ਕਰ ਦਿੱਤਾ ਅੱਜ 16 ਸਵਾਲਾਂ ਦੇ ਉੱਪਰ ਆਬਜੈਕਸ਼ਨ ਆ ਗਿਆ ਬਾਕੀਆਂ ਨੂੰ ਇਹਦੇ ਉੱਪਰ ਆਬਜੈਕਸ਼ਨ ਕਰਨ ਦੀ ਜ਼ਰੂਰਤ ਨਹੀਂ ਉਹ ਚਾਹੇ ਕੋਈ ਪਿੰਡ ਦੇ ਵਿੱਚ ਬੈਠਾ ਬੱਚਾ ਕੋਈ ਵੀ ਆਬਜੈਕਸ਼ਨ ਕਰ ਸਕਦਾ ਮੈਨੂੰ ਲੱਗਦਾ ਤੁਸੀਂ ਜਿਹੜੇ ਇੰਸਟੀਚਿਊਟ ਵਾਲੇ ਨੇ ਉਹਨਾਂ ਨੇ ਵੀ ਬਹੁਤ ਸਾਰਿਆਂ ਨੇ ਆਬਜੈਕਸ਼ਨ ਕਰ ਦਿੱਤੇ ਹੋਣੇ ਆ ਆਲਰੇਡੀ ਬਿਲਕੁਲ ਸਰ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਸਰ ਬੋਰਡ ਨੇ 24 ਘੰਟਿਆਂ ਬਾਅਦ ਨੋਟੀਫਿਕੇਸ਼ਨ ਪਾਇਆ ਜਦੋਂ ਕਿ ਬੋਰਡ ਕਰਕੇ ਸ਼ਿਕਾਇਤ ਪਹੁੰਚੀ ਹੈ ਕਿ ਹੱਲਾ ਮੱਚ ਗਿਆ ਸਾਡੇ ਕੋਲ ਮਿਸਟੇਕ ਹੋ ਗਈ ਹੈ ਜੀ ਬੋਰਡ ਇੱਕ ਪਾਸੇ ਮੰਨ ਰਿਹਾ ਹੈ ਕਿ ਤੁਸੀਂ ਪਹਿਲਾਂ ਸਾਡਾ ਵੈਬਸਾਈਟ ਚੈੱਕ ਕਰ ਲਓ ਉਹਦੇ ਸ਼ਡਿਊਲ ਲਿਖਿਆ ਕਿ ਆਨਸਰ ਕੀ ਇਸ ਦਿਨ ਪਏਗੀ ਔਰ ਉਹਦੇ ਇੰਨੇ ਦਿਨਾਂ ਦੇ ਬਾਅਦ ਆਬਜੈਕਸ਼ਨ ਦਿੱਤੇ ਜਾਣਗੇ ਇਟ ਇਜ਼ ਆਲਰੇਡੀ ਔਨ ਦੀ ਵੈਬਸਾਈਟ ਵੇ ਬੈਕ ਇਨ 2 ਮੰਥ ਇਹ ਅਜੀ ਕੋ ਕਰ ਥੋੜਾ ਪਾਇਆ ਉਸ ਗੱਲ ਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪਣੇ ਦਰਸ਼ਕਾਂ ਨੂੰ ਵੀ ਨਾਲ ਜੋੜ ਸਕੀਏ ਇਸ ਸਮੇਂ ਸਾਡੇ ਨਾਲ ਇੱਕ ਕਾਲਰ ਨੇ ਗੁਰਦਾਸਪੁਰ ਤੋਂ ਦੇਵ ਸਿੰਘ ਜੀ ਦੇਵ ਸਿੰਘ ਜੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ ਕੀ ਕਹਿਣਾ ਚਾਹੁੰਦੇ ਹੋ ਕੀ ਸਵਾਲ ਹੈ ਤੁਹਾਡਾ ਹਾਂਜੀ ਸਰ ਜੀ ਪਹੁੰਚ ਰਹੀ ਹੈ ਜੀ ਹਾਂਜੀ ਹਾਂਜੀ ਮੈਂ ਜੀ ਬੜੇ ਸਤਿਕਾਰਯੋਗ ਨੇ ਰਮਨ ਭੱਲਾ ਜੀ ਸਾਡੇ ਲੀਡਰ ਬਹੁਤ ਹੀ ਸਤਿਕਾਰਯੋਗ ਲੀਡਰ ਮੈਂ ਇਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਜੀ ਬਹੁਤ ਸਤਿਕਾਰਯੋਗ ਹੈ ਮੈਂ ਸੋਚੂਗਾ ਵੀ ਆਪਣੇ ਕਮੇਟੀ ਦੇ ਵਿੱਚ ਸਾਡਾ ਸਵਾਲ ਰੱਖਣਗੇ ਜੀ ਜਿੱਦਣ ਪਟਵਾਰੀਆਂ ਦੀ ਮੀਟਿੰਗ ਹੁੰਦੀ ਆ ਜੀ ਜੀ ਇਹਨਾਂ ਚ ਸਾਡੇ ਸਿੱਖ ਬੱਚੇ ਗਏ ਸਾਡੀਆਂ ਭੈਣਾਂ ਗਈਆਂ ਉਹਨਾਂ ਦੇ ਚੂਰੇ ਲਵਾਏ ਤੇ ਸਾਡੇ ਤੁਕਾਰ ਲਵਾਈ ਕਿਉਂ ਕਿਹੜੇ ਪੰਜਾਬ ਤੋਂ ਬਾਹਰ ਬੈਠੇ ਜੀ ਪੰਜਾਬ ਦੇ ਵਿੱਚ ਜੇ ਏਦਾਂ ਹੋਊ ਤੇ ਸਾਡੇ ਨਾਲ ਕੀ ਬਾਹਰ ਜਾ ਕੇ ਜੀ ਯੂਪੀ ਚ ਤੇ ਹੋਰ ਕਿਤੇ ਮੰਨ ਲਿਆ ਹੋਣ ਡਿਆ ਸਾਡੇ ਪੰਜਾਬ ਚ ਏਦਾਂ ਹੋ ਰਿਹਾ ਵਾ ਤੇ ਇਹਨਾਂ ਨੇ ਸਵਾਲ ਪੁੱਛਣਾ ਚਾਹੁੰਦਾ ਜੀ ਇਹ ਕਿਉਂ ਨਹੀਂ ਤੁਹਾਡਾ ਕਰਦੇ ਜਿਹੜੇ ਸਵਾਲ ਦੇਵ ਜੀ ਤੁਹਾਡਾ ਸਵਾਲ ਆ ਗਿਆ ਪੰਜ ਕਤਾਰ ਸਾਹ ਨਾ ਸਾਡੀ ਜੀ ਠੀਕ ਹੈ ਮੈਂ ਸਵਾਲ ਆ ਗਿਆ ਇਸ ਦੇ ਉੱਤੇ ਬੜੀ ਕੰਟਰੋ ਹੋਈ ਹੈ ਬੈਲ ਸਾਹਿਬ ਅਗਰ ਜਵਾਬ ਦੇ ਸਕੋ ਕਿਉਂਕਿ ਕੁਝ ਸੈਂਟਰਾਂ ਦੇ ਉੱਤੇ ਇਹ ਇਹ ਸਾਹਮਣੇ ਆਈਆਂ ਸੀ ਕਿ ਕਕਾਰ ਲਹਾਏ ਗਏ ਨੇ ਕਈ ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜੇ ਕਕਾਰ ਹੁੰਦੇ ਨੇ ਉਹ ਨਹੀਂ ਪਾ ਕੇ ਅੰਦਰ ਜਾ ਸਕਦੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਹਨਾਂ ਨੂੰ ਰਿਮੂਵ ਕਰਨਾ ਹੋਏਗਾ ਦੇਖੋ ਸ਼ੁਕਲਾ ਸਾਹਿਬ ਸਾਰੇ ਪੰਜਾਬ ਔਰ ਚੰਡੀਗੜ੍ਹ ਦੇ ਵਿੱਚ 570 ਸੈਂਟਰ ਬਣੇ ਨੇ ਜਿੱਥੇ 1,72,000 ਤੇ 433 ਕੈਂਡੀਡੇਟਸ ਆਏ ਨੇ ਠੀਕ ਹੈ ਸਿਰਫ ਇੱਕ ਸੈਂਟਰ ਦੇ ਵਿੱਚ ਸੈਕਟਰ 32 ਦੇ ਵਿੱਚ ਇੱਕ ਗੱਲ ਸਾਹਮਣੇ ਆਈ ਔਰ ਜਿਸ ਵਕਤ ਇਹ ਗੱਲ ਸਾਹਮਣੇ ਆਈ ਉਸੇ ਵਕਤ ਜਿਹੜੇ ਉੱਥੇ ਅਬਜ਼ਰਵਰ ਸੀਗੇ ਉਹਨਾਂ ਨੇ ਸੌਰਟ ਆਊਟ ਕਰਕੇ ਉਹਨਾਂ ਕੈਂਡੀਡੇਟਸ ਨੂੰ ਅਲਾਊ ਕਰਤਾ ਠੀਕ ਹੈ ਔਰ ਅਸੀਂ ਹੁਣ ਇਹ ਵੀ ਕੀਤਾ ਕਿ ਜਿਹੜੀਆਂ ਅਸੀਂ ਅਗਲੀਆਂ ਇੰਸਟਰਕਸ਼ਨਸ ਕਰ ਰਹੇ ਹਾਂ ਉਹਦੇ 'ਚ ਅਸੀਂ ਬਕਾਇਦਾ ਲਿਖ ਕੇ ਵੀ ਪਾ ਦੇਣਾ ਅਦਰਵਾਈਜ਼ ਇਸ ਕਰਕੇ ਕੀਤਾ ਸੀਗਾ ਬਿਕੋਜ਼ ਨੋਰਮਲੀ ਟ੍ਰਾਂਸਪੇਰੈਂਸੀ ਲਿਆਉਣ ਨੂੰ ਅਸੀਂ ਹਰ ਕਲਾਸਰੂਮ ਦੇ ਵਿੱਚ ਜੈਮਰਸ ਲਗਾਏ ਹੁੰਦੇ ਨੇ ਤੇ ਉਹਦੇ 'ਚ ਰਮਨ ਜੀ ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ ਜੀ ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ ਹੁਣ ਆਵਾਜ਼ ਆ ਰਹੀ ਹੋਈਗੀ ਹੋਪਫੁਲੀ ਦੇਖੋ ਇਹ ਵੀ ਲੋਕ ਸਮਝਣਾ ਚਾਹੁੰਦੇ ਨੇ ਜਿਹੜੇ ਤਾਂ ਐਗਜ਼ਾਮ ਦੇ ਰਹੇ ਨੇ ਜਿਨ੍ਹਾਂ ਨੇ ਐਗਜ਼ਾਮ ਨਹੀਂ ਦਿੱਤਾ ਉਹ ਵੀ ਜਿਨ੍ਹਾਂ ਨੇ ਐਗਜ਼ਾਮ ਨਹੀਂ ਦਿੱਤਾ ਉਹ ਵੀ ਉਹ ਇਹ ਸਮਝਣਾ ਚਾਹੁੰਦੇ ਨੇ ਕਿ ਪਹਿਲਾਂ ਤੁਸੀਂ ਇੱਕ ਨੋਟਿਸ ਕੱਢ ਦਿਓ ਕਿ 500 ਰੁਪਏ ਫੀਸ ਜਮ੍ਹਾਂ ਕਰਾਓ ਫਿਰ ਤੁਹਾਨੂੰ ਲੱਗਦਾ ਕਿ ਨਹੀਂ ਇਹ ਗਲਤ ਹੋ ਗਿਆ ਦੂਜਾ ਨੋਟਿਸ ਕੱਢ ਦਿੰਦੇ ਹੋ ਕਿ ਠੀਕ ਆ ਅਸੀਂ ਰਿਫੰਡ ਕਰ ਦਾਂਗੇ ਫਿਰ ਉਸ ਤੋਂ ਬਾਅਦ ਤੁਹਾਡਾ ਇੱਕ ਥਰਡ ਨੋਟਿਸ ਆ ਜਾਂਦਾ ਜਿਸ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ 14 ਸਵਾਲ 16 ਸਵਾਲ ਆ ਗਏ ਬਸ ਹੁਣ ਹੋਰ ਆਬਜੈਕਸ਼ਨ ਨਾ ਭੇਜੋ ਨਹੀਂ ਬਿਲਕੁਲ ਨਹੀਂ ਕਿਸੇ ਨੋਟਿਸ ਨਹੀਂ ਕਿਹਾ ਵੀ 16 ਨਾ ਭੇਜੋ ਅਸੀਂ ਲੋਕਾਂ ਨੂੰ ਇਹ ਇਨਫੋਰਮ ਕੀਤਾ ਰਾਦਰ 16 ਸਵਾਲਾਂ ਦੇ ਉੱਪਰ ਆਬਜੈਕਸ਼ਨਸ ਆ ਰਹੇ ਨੇ ਤੁਸੀਂ ਨੋਟਿਸ ਨੂੰ ਪੜੋ ਦੈਟ ਨੋਟਿਸ ਇਜ਼ ਦੇਅਰ ਉਹਦੇ 'ਚ ਲਿਖਿਆ ਵੀ ਜੇ ਹੋਰ ਵੀ ਕੋਈ ਕਰਨਾ ਚਾਹੇ ਤੇ ਉਹਨੂੰ ਵੀ ਰਾਈਟ ਆ ਕਰਨ ਦਾ ਸਿਰਫ ਇਹਨਾਂ 16 ਸਵਾਲਾਂ ਦੇ ਉੱਪਰ ਹੋਰ ਕਿਸੇ ਨੂੰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਔਰ ਅਸੀਂ ਇਹਨਾਂ 16 ਨੂੰ ਜਿਹੜਾ ਡਿਸੀਜਨ ਹੋਏਗਾ ਦੈਟ ਵਿਲ ਬੀ ਐਪਲੀਕੇਬਲ ਔਨ ਐਵਰੀਬਾਡੀ ਔਰ ਉਸ ਤੋਂ ਇਲਾਵਾ ਅਸੀਂ ਇਹ ਨਹੀਂ ਕਿਹਾ ਵੀ ਤੁਸੀਂ ਹੋਰ ਨਹੀਂ ਕਰ ਸਕਦੇ ਉਸ ਨੋਟਿਸ 'ਚ ਲਿਖਿਆ ਇਸ ਤੋਂ ਇਲਾਵਾ ਵੀ ਜੇ ਕਿਸੇ ਸਵਾਲ ਦੇ ਉੱਪਰ ਕਿਸੇ ਨੇ ਆਬਜੈਕਸ਼ਨ ਕਰਨਾ ਤੇ ਉਹ ਕਰ ਸਕਦਾ 14 ਤਰੀਕ ਤੱਕ ਗਿੱਲ ਸਾਹਿਬ ਕੁਝ ਕਹਿਣਾ ਚਾਹ ਰਹੇ ਨੋਰਮਲ ਪ੍ਰੋਸੀਜਰ ਠੀਕ ਹੈ ਸਰ ਤੁਹਾਡਾ ਪੁਆਇੰਟ ਆਇਆ ਆਪਣੇ ਕੋਲ ਸਮਾਂ ਬਹੁਤ ਪੂਰਾ ਹੋਣਾ ਹੈ ਗਿੱਲ ਜੀ ਜੇ ਐਸ ਗਿੱਲ ਜੀ ਕੁਝ ਕਹਿਣਾ ਚਾਹ ਰਹੇ ਹੋ ਤੁਸੀਂ ਸਰ ਪਹਿਲੀ ਗੱਲ ਤਾਂ ਇਸ ਪ੍ਰੋਸੈਸ ਨੂੰ ਬਿਲਕੁਲ ਸਹੀ ਕਰਨਾ ਚਾਹੀਦਾ ਹੈ ਜ਼ਰੂਰੀ ਨਹੀਂ ਹੈ ਕਿ ਸਰ ਅਸੀਂ 21ਵੇਂ ਯੁੱਗ ਤੋਂ ਅੱਗੇ ਜਾਣ ਵਾਲੇ ਹਾਂ ਠੀਕ ਹੈ ਪਰ ਇਹ ਚੀਜ਼ਾਂ ਹਮੇਸ਼ਾ ਹੀ ਚੱਲਦੀਆਂ ਰਹਿਣਗੀਆਂ ਇਹਦਾ ਮਤਲਬ ਹੈ ਸਰ ਦੇ ਕਹਿਣ ਦੇ ਮੁਤਾਬਿਕ ਹੈ ਕਿ ਅਸੀਂ 500 ਰੁਪਏ ਫੀਸ ਰੱਖੀ ਵੀ ਹਰ ਬੰਦਾ ਜ਼ਿਆਦਾ ਆਬਜੈਕਸ਼ਨ ਨਾ ਪਾਵੇ ਇਹਦਾ ਮਤਲਬ ਪੈਸਾ ਰੱਖ ਕੇ ਆਪਾਂ ਕਿਸੇ ਨੂੰ ਕੱਲ੍ਹ ਪਾ ਸਕਦੇ ਹਾਂ ਪਰ ਇਹ ਸੇਮ ਚੀਜ਼ PPSC ਤਾਂ ਨਹੀਂ ਕਰਦਾ
ਇਹ ਪੈਸਾ ਆਉਣਾ ਨਹੀਂ ਚਾਹੀਦਾ ਸੀ ਸਰ ਵਿੱਚ ਫਿਰ ਆਪਾਂ ਪੈਸਾ ਅਨ ਮੰਨ ਲਓ 16 ਸਰ ਮੇਰਾ ਪੁਆਇੰਟ ਰੱਖਣਾ ਚਾਹੁੰਦਾ 16 ਬੱਚਿਆਂ ਨੇ ਆਬਜੈਕਸ਼ਨ ਪਾਤਾ ਮੈਂ ਮੰਨਦਾ ਕਿ ਮੈਂ ਇੱਕ ਸਟੂਡੈਂਟ ਹਾਂ ਮੈਂ 8,000 ਰੁਪਇਆ ਪਾਤੇ ਜੀ 16,5,80,000 ਰੁਪਇਆ ਪਾਤਾ ਮੈਂ ਰਾਈਟ ਮੇਰੇ ਮੰਨ ਲਓ ਮੇਰੀ ਕਮੇਟੀ ਮੰਨ ਲਓ ਵੀ 6 ਸਵਾਲ ਰਾਈਟ ਮੰਨ ਲੈਂਦੀ ਹੈ ਕਿ ਬਾਕੀ ਪੈਸੇ ਮੇਰੇ ਡੁੱਬ ਗਏ ਕਿ ਬਾਕੀ ਪੈਸੇ ਦਾ ਮਤਲਬ ਗਏ ਵਿਦਆਊਟ ਬੇਸਿਸ ਆਬਜੈਕਸ਼ਨ ਹੀ ਪੈਣੇ ਸ਼ੁਰੂ ਹੋ ਜਾਣ ਲੱਖ ਆਬਜੈਕਸ਼ਨ ਆ ਜਾਏਗਾ ਸੋ ਹਾਊ ਵੀ ਵਿਲ ਬੀ ਏਬਲ ਟੂ ਡਿਕਲੇਅਰ ਦੀ ਰਿਜ਼ਲਟ ਔਰ ਉਹਦੇ ਵਿੱਚ ਟ੍ਰਾਂਸਪੇਰੈਂਸੀ ਤੇ ਫਰਕ ਪਊਗਾ ਲੇਟ ਹੋਊਗਾ ਬੋਰਡ ਨੇ ਪਹਿਲੀ ਵਾਰੀ ਕਿਹਾ ਕਿ ਤੁਹਾਡੀ ਉਮਰ ਬਿਲਕੁਲ ਜਸਟੀਫਾਈ ਹੋ ਸਕਦਾ ਕਿ ਠੀਕ ਹੈ ਬਾਕੀ ਐਗਜ਼ਾਮ ਚ ਵੀ ਆਉਂਦਾ ਇਸ ਦੇ ਵਿੱਚ ਵੀ ਆ ਗਿਆ ਐਰਰ ਕੈਂਡੀਡੇਟ ਦਾ ਰਾਈਟ ਹੈ ਆਬਜੈਕਸ਼ਨ ਫਾਈਲ ਕਰਨਾ ਕਿਸੇ ਵਕਤ ਮੰਨ ਲਓ ਸਵਾਲ ਬਿਲਕੁਲ ਵੀ ਠੀਕ ਹੋਏਗਾ ਬੱਚਾ ਫੇਰ ਵੀ ਕਹੂਗਾ ਕੈਂਡੀਡੇਟ ਕਿ ਇਹ ਰਿਜ਼ਲਟ ਗਲਤ ਆ ਉਹਨੂੰ ਉਹਦੀ ਰੈਮਡੀ ਅਵੇਲੇਬਲ ਆ ਹੀ ਕੈਨ ਗੋ ਐਵਰੀਵੇਅਰ ਐਟ ਐਵਰੀ ਪਲੇਟਫਾਰਮ ਸੋ ਇਸ ਕਰਕੇ ਦਿਸ ਇਜ਼ ਦੀ ਪ੍ਰੋਸੀਜਰ ਵਿਚ ਹੈਜ਼ ਬੀਨ ਅਡਾਪਟਡ ਔਰ ਅਸੀਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਠੀਕ ਆ ਉਹਦੇ ਵਿੱਚ ਪੈਸੇ ਅਮਾਊਂਟ ਇੱਕ ਛੋਟਾ ਜਿਹਾ ਇਸ ਕਰਕੇ ਰੱਖਿਆ ਵਿਚ ਇਜ਼ ਅਗੇਨ ਰਿਫੰਡੇਬਲ ਸੋ ਦੈਟ ਬੇਸਲੈਸ ਮੋਹਿਤ ਲੱਗ ਰਿਹਾ ਕਿ ਸਾਡੇ ਨਾਲ ਨਹੀਂ ਜੁੜੇ ਹੋਏ ਉਹਨਾਂ ਦਾ ਫੋਨ ਕੱਟ ਚੁੱਕਿਆ ਪਰ ਗਿੱਲ ਸਾਹਿਬ ਇੱਕ ਮੈਂ ਤੁਹਾਡੇ ਕੋਲ ਜਿਹੜਾ ਬਿਲਕੁਲ ਪ੍ਰੈਕਟੀਕਲੀ ਸਵਾਲ ਪੁੱਛਣਾ ਚਾਹੁੰਦਾ ਕਿ ਜੇ ਬਾਕੀ ਆਬਜੈਕਸ਼ਨ ਸਿਰਫ ਸਵਾਲਾਂ ਦੇ ਉੱਤੇ ਸੀ ਕਿਵੇਂ ਇਫੈਕਟ ਕਰੇਗਾ ਇਹ ਪੂਰਾ ਬੱਚਿਆਂ ਦੇ ਰਿਜ਼ਲਟ ਨੂੰ ਕਿਉਂਕਿ ਬਹਿਲ ਸਾਹਿਬ ਨੇ ਇਹ ਵੀ ਕਹਿਤਾ ਕਿ ਇਹ ਤਾਂ ਫਸਟ ਐਗਜ਼ਾਮ ਸੀ ਇੱਕ ਹੋਰ ਐਗਜ਼ਾਮ ਹੋਣਾ ਬੱਚਿਆਂ ਦੇ ਕੋਲ ਉੱਥੇ ਵੀ ਮੌਕਾ ਹੋਏਗਾ ਜਿਹੜੇ ਅੱਗੇ ਕਲੀਅਰ ਕਰਕੇ ਪਹੁੰਚਦੇ ਨੇ ਜੇ ਮੈਂ ਗਲਤ ਨਹੀਂ ਤਾਂ ਸ਼ਾਇਦ ਕਰੀਬ ਕਰੀਬ 13,000 ਬੱਚੇ ਸੈਕਿੰਡ ਐਗਜ਼ਾਮ ਦੇ ਵਿੱਚ ਬੈਠਣਗੇ ਇਸ ਕਰਕੇ ਹੋਏਗਾ ਕਿ ਇਹ ਡੈਫੀਨੇਟਲੀ ਪਹਿਲੀ ਗੱਲ ਤਾਂ ਐਸੀ ਹੋਣੀ ਨਹੀਂ ਚਾਹੀਦੀ ਸੀ ਬੋਰਡ ਨੂੰ ਅਕਸੈਪਟ ਕਰਨੀ ਚਾਹੀਦੀ ਹੈ ਔਰ ਉਸ ਏਜੰਸੀ ਦੀ ਜ਼ਿੰਮੇਵਾਰੀ ਨਿਰਧਾਰਿਤ ਕਰਨੀ ਚਾਹੀਦੀ ਹੈ ਠੀਕ ਹੈ ਜੀ ਕਿਉਂਕਿ ਇਹ ਚੀਜ਼ਾਂ ਪ੍ਰਿੰਟਿੰਗ ਦੇ ਵਿੱਚ ਇਹ ਚੀਜ਼ਾਂ ਕਈ ਥਾਵਾਂ ਤੇ ਹੋ ਜਾਂਦੀਆਂ ਨੇ ਬਿਕੋਜ਼ ਦੈਟ ਏਜੰਸੀ ਹੈਜ਼ ਟੂ ਮੇਨਟੇਨ ਅ ਟੋਟਲ ਸੀਕਰੇਟ ਕਈ ਵਾਰੀ ਸਾਰੇ ਉਹਨੂੰ ਦੁਬਾਰਾ ਪ੍ਰਿੰਟ ਨੂੰ ਪੜ੍ਹਦੇ ਵੀ ਨਹੀਂ ਸੋ ਦੈਟ ਨੋ ਹਿਊਮਨ ਇੰਟਰਫੇਰੈਂਸ ਸ਼ੁਡ ਬੀ ਦੇਅਰ ਕਿ ਇਹ ਸਾਰੀਆਂ ਉਹ ਚਲੋ ਬਹਿਲ ਸਾਹਿਬ ਮੈਂ ਗਿਲ ਜੀ ਕੁਝ ਪੁੱਛ ਰਹੇ ਨੇ ਮੈਂ ਇਸ ਵਿਚਾਲੇ ਮੈਂ ਇੱਕ ਸਵਾਲ ਪੁੱਛ ਲੈਣਾ ਬਹਿਲ ਸਾਹਿਬ ਇੱਕ ਸਿੱਧਾ ਜਿਹਾ ਸਵਾਲ ਹੈ ਮੇਰਾ ਇੱਕ ਮੈਂ ਗਿਲ ਸਾਹਿਬ ਤੁਹਾਡੇ ਕੋਲ ਵਾਪਸ ਆਉਣਾ ਬਹਿਲ ਸਾਹਿਬ ਇੱਕ ਬਹੁਤ ਛੋਟਾ ਜਿਹਾ ਸਵਾਲ ਹੈ ਤੁਸੀਂ ਕਹਿ ਰਹੇ ਹੋ ਕਿ ਐਰਰ ਹੈ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਐਰਰ ਜਿਨ੍ਹਾਂ ਦੀ ਵਜ੍ਹਾ ਨਾਲ ਹੋਇਆ ਕਿਉਂਕਿ ਜਿਹੜੇ ਬੱਚੇ ਅੱਜ ਪਟਵਾਰੀ ਤੁਸੀਂ ਲਗਾ ਦੇ ਰਹੇ ਨੇ ਸਰ ਜਿਹੜੇ ਪਟਵਾਰੀ ਤੁਸੀਂ ਲਗਾ ਦੇ ਰਹੇ ਨੇ ਜੇ ਉਹਨਾਂ ਨੇ ਕਿਸੇ ਇੰਤਕਾਲ ਦੇ ਵਿੱਚ ਜਾਂ ਕੋਈ ਗਲਤੀ ਕਰਤੀ ਤਾਂ ਸਸਪੈਂਸ਼ਨ ਤੱਕ ਪਹੁੰਚ ਜਾਂਦਾ ਮਾਮਲਾ ਸਰਕਾਰੀ ਨੌਕਰੀ 'ਚ ਕਿ ਜੇ ਕਿਸੇ ਨੇ ਗਲਤ ਟੋਟਲੀ ਡਿਫਰੈਂਟ ਨੇਚਰ ਉਹ ਬਿਲਕੁਲ ਡਿਫਰੈਂਟ ਨੇਚਰ ਤੁਸੀਂ ਗੱਲ ਕਰ ਰਹੇ ਹੋ ਇਹਦੇ ਵਿੱਚ ਕਿਸੇ ਨੂੰ ਪ੍ਰੈਜੁਡਿਸ ਤੇ ਹੋਣਾ ਹੀ ਨਹੀਂ ਜੇ ਸਪੋਜ਼ ਕਰੋ ਕੋਈ ਸਵਾਲ ਦੇ ਵਿੱਚ ਗਲਤੀ ਆ ਜਾਂਦੀ ਆ ਜਾਂ ਆਪਸ਼ਨ ਸੀ ਦੀ ਜਗ੍ਹਾ ਡੀ ਆ ਜਾਂਦਾ ਦੈਟ ਕੈਂਡੀਡੇਟ ਇਜ਼ ਗੋਇੰਗ ਟੂ ਬੀ ਕੰਪਨਸੇਟਡ ਫੋਰ ਦੈਟ ਔਰ ਉਹ ਜੇ ਸਪੋਜ਼ ਕਰੋ ਕੋਈ ਕੈਂਡੀਡੇਟ ਕੋਈ ਕੁਐਸਚਨ ਇਨਵੈਲਿਡ ਹੋ ਜਾਂਦਾ ਉਹਦਾ ਸਾਰਿਆਂ ਨੂੰ ਨੰਬਰ ਮਿਲਨੇ ਨੇ ਸੋ ਵੇਅਰ ਇਜ਼ ਦੀ ਪ੍ਰੈਜੁਡਿਸ ਇਸ ਗਲਤੀ ਦਾ ਕੋਈ ਨੁਕਸਾਨ ਤੇ ਨਹੀਂ ਨਾ ਕਿਸੇ ਨੂੰ ਇੱਕ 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 ਕੁਐਸਚਨ ਦੇ ਉੱਪਰ ਕਨਫਿਊਜ਼ਨ ਆਇਆ ਵਾਈ ਵੀ ਹੈਵ ਕੈਪਟ ਦੀ ਆਬਜੈਕਸ਼ਨਸ ਔਰ ਜਿਸ ਵਕਤ ਆਬਜੈਕਸ਼ਨਸ ਠੀਕ ਹੋ ਜਾਣਗੇ ਮੰਨ ਲਓ ਇਹ 16 ਦੇ ਸਵਾਲ ਆਬਜੈਕਸ਼ਨ ਕੀਤੇ ਨੇ ਉਹਦੇ 'ਚ 8 ਠੀਕ ਹੋ ਜਾਂਦੇ ਨੇ ਸੋ ਇਹਦਾ ਕੋਈ ਪ੍ਰੈਜੁਡਿਸ ਤੇ ਨਹੀਂ ਨਾ ਕਿਸੇ ਨੂੰ ਹੋ ਰਿਹਾ ਠੀਕ ਹੈ ਗਿਲ ਜੀ ਕੁਝ ਕਹਿਣਾ ਚਾਹੁੰਦੇ ਹੋ ਨੋਬਡੀ ਇਜ਼ ਗੋਇੰਗ ਟੂ ਬੀ ਅਫੈਕਟਡ ਫੋਰ ਠੀਕ ਹੈ ਤੁਹਾਡਾ ਪੁਆਇੰਟ ਵੈਲਿਡ ਹੈ ਗਿਲ ਸਰ ਮੈਂ ਸਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਸਰ ਰਾਜਸਥਾਨ ਦੇ ਵਿੱਚ ਨਾ ਹੈੱਡ ਕਾਂਸਟੇਬਲ ਦੀ ਭਰਤੀ ਹੋਈ ਸੀਗੀ ਉੱਥੇ ਪ੍ਰਿੰਸੀਪਲ ਦੀ ਭਰਤੀ ਹੋਈ ਸੀਗੀ ਉੱਥੇ ਸਰ ਆਰਐਸ ਆਪਣੇ ਪੀਸੀਐਸ ਹੁੰਦਾ ਉੱਥੇ ਆਰਐਸ ਹੁੰਦਾ ਸਰ ਇਹ ਕੇਸ ਕੋਰਟਾਂ 'ਚ ਚਲਿਆ ਜਾਂਦਾ ਕੋਰਟਾਂ ਦੇ ਵਿੱਚ ਜਾ ਕੇ ਪਿਛਲੇ 2.5 ਸਾਲ ਤੋਂ ਹਰ ਭਰਤੀ ਕੋਰਟ ਡਿਸਾਈਡ ਕਰ ਰਹੀ ਹੈ ਫਿਰ ਬੋਰਡਾਂ ਦੀ ਜ਼ਿੰਮੇਵਾਰੀ ਕੀ ਬਣ ਰਹੀ ਹੈ ਬਿਲਕੁਲ ਬਹਿਲ ਸਾਹਿਬ ਇਹੀ ਪੁਆਇੰਟ ਹੈ ਵਿਦਿਆਰਥੀ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਫਿਰ ਕੋਰਟ ਦਾ ਹੁੰਦਾ ਚਲੇ ਗਿਆ ਲਟਕ ਗਿਆ ਸਾਰਾ ਮੈਂ ਇਹਦਾ ਲੰਗੜੇ ਜਵਾਬ ਦੇ ਰਿਹਾ ਗਿਆ ਸਾਹਿਬ ਇਨ ਸਪਾਈਟ ਆਫ ਤਾਂ ਵੀ ਟ੍ਰੇਡਿੰਗ ਆਬਜੈਕਸ਼ਨ ਮੇਰੀ ਰਿਕਵੈਸਟ ਸੁਣਿਓ ਜੀ ਜੀ ਇਨ ਸਪਾਈਟ ਆਫ ਦੈਟ ਕੈਂਡੀਡੇਟਸ ਆਲਸੋ ਗੋ ਟੂ ਦੀ ਕੋਰਟ ਜਦੋਂ ਉਹਨਾਂ ਨੂੰ ਕੋਈ ਵੀ ਗਲਤੀ ਨਾ ਹੋਵੇ ਤਾਂ ਵੀ ਕੈਂਡੀਡੇਟ ਕੋਰਟ 'ਚ ਜਾਂਦੇ ਨੇ ਟੂ ਸੇ ਕਿ ਇਹਦਾ ਆਨਸਰ ਏ ਨਹੀਂ ਇਹਦਾ ਆਨਸਰ ਡੀ ਆ ਫਿਰ ਕੋਰਟ ਕਨਸਟੀਟਿਊਟ ਕਰਦੀ ਆ ਦੈਟ ਰਾਈਟ ਇਜ਼ ਆਲਵੇਸ ਵਿਦ ਦੀ ਕੈਂਡੀਡੇਟ ਐਂਡ ਨਾਰਮਲੀ ਦੀ ਕੈਂਡੀਡੇਟਸ ਹੈਵ ਬੀਨ ਯੂਜ਼ਿੰਗ ਦੈਟ ਰਾਈਟ ਸੋ ਇਟ ਇਜ਼ ਨਾਟ ਅ ਡਿਫਰੈਂਟ ਥਿੰਗ
ਵੀ ਇੱਥੇ ਕੈਂਡੀਡੇਟਸ ਨਹੀਂ ਜਾ ਰਹੇ। ਕੈਂਡੀਡੇਟਸ ਤਾਂ ਵੈਸੇ ਵੀ ਜਾਂਦੇ ਨੇ ਕੋਰਟ ਦੇ ਵਿੱਚ, ਜਿਸ ਵਕਤ ਉਹ ਦੇਖਦੇ ਨੇ ਕਿ ਇਹ ਸਵਾਲ, ਮੰਨ ਲਓ ਇੱਕ ਆਂਸਰ ਕੀ ਦੇ ਉੱਪਰ ਪਿਆ ਜੀ ਆਪਸ਼ਨ ਬੀ ਪਈ ਆ, ਫੋਰ ਐਗਜ਼ਾਮਪਲ ਕੈਂਡੀਡੇਟ ਕਹਿੰਦਾ ਨਹੀਂ ਸੀ ਆ, ਸਮਟਾਈਮ ਦੀ ਕੈਂਡੀਡੇਟ ਗੋ ਟੂ ਦੀ ਕੋਰਟ ਆਲਸੋ ਕਿ ਨਹੀਂ ਸਰ ਇਹ ਜਿਹੜਾ ਇਹਨਾਂ ਨੇ ਸਵਾਲ ਦਾ ਜਵਾਬ ਦਿੱਤਾ ਇਹ ਸੀ ਨਹੀਂ ਹੈ ਇਹ ਡੀ ਆ। ਸੋ ਦੈਨ ਕੋਰਟ ਆਲਸੋ ਕੰਸਟੀਟਿਊਟਸ ਏ ਕਮੇਟੀ, ਉਹ ਦੋ ਤਿੰਨ ਯੂਨੀਵਰਸਿਟੀਜ਼ ਤੋਂ ਲੈ ਕੇ ਔਰ ਕਰਦੇ ਨੇ, ਜੇ ਕੈਂਡੀਡੇਟ ਠੀਕ ਹੋਵੇ ਤੇ ਰਿਜ਼ਲਟ ਰਿਵਾਈਜ਼ ਹੋ ਜਾਂਦਾ, ਠੀਕ ਹੈ। ਜੇ ਕੈਂਡੀਡੇਟ ਠੀਕ ਹੋਵੇ ਤਾਂ ਗਲਤ ਹੋ ਜਾਂਦਾ। ਮੇਰੇ ਕੋਲ ਸਮਾਂ ਪੂਰਾ ਪੂਰਾ ਹੈ, ਠੀਕ ਹੈ ਗਿਲ ਸਾਹਿਬ, ਇੱਕ ਫਾਈਨਲ ਰਿਐਕਸ਼ਨ ਤੁਹਾਡਾ, ਸੈਟੀਸਫਾਈਡ ਹੋ ਚੇਅਰਮੈਨ ਸਾਹਿਬ ਦੇ ਤਰਕਾਂ ਦੇ ਨਾਲ? ਮੈਂ ਔਨ ਦਾ ਬਿਹਾਫ ਆਫ ਸਟੂਡੈਂਟ ਦੀ ਵਜ੍ਹਾ ਦੇ ਕਾਰਨ ਸਰ ਨੂੰ ਰਿਕੁਐਸਟ ਕਰਦੇ ਹਾਂ ਸਰ ਪਲੀਜ਼, ਬੈਂਕਿੰਗ IBPS ਦੇਸ਼ ਵਿੱਚ ਲਗਭਗ ਹਰ ਸਾਲ 30 ਤੋਂ 40,000 ਭਰਤੀਆਂ ਕਰਦਾ ਹੈ, SSC ਕਰਦਾ ਹੈ, ਪਲੀਜ਼ 6 ਸਾਲ ਦੀਆਂ 5,000 ਭਰਤੀਆਂ ਦੇ ਦਿਓ, ਪ੍ਰੋਪਰ ਪ੍ਰੋਸੈਸ ਦਿਓ, ਜਨਵਰੀ ਫਰਵਰੀ ਚ ਨੋਟੀਫਿਕੇਸ਼ਨ ਪਾਓ, ਟਾਈਮਲੀ ਬੱਚਿਆਂ ਦਾ ਪੇਪਰ ਲਓ, ਟਾਈਮਲੀ ਰਿਜ਼ਲਟ ਦਿਓ ਸਰ, ਸਾਨੂੰ ਇਸ ਸਿਸਟਮ ਚ ਆਉਣਾ ਚਾਹੀਦਾ ਅੱਗੇ। ਕਿਉਂ ਨੀ ਸਰ, ਕਿਉਂ ਨੀ ਸਰਕਾਰ ਇਹਨੇ ਕਹਿੰਦਾ ਸਰ ਸਰ ਤੁਹਾਡਾ ਰਿਕਾਰਡ ਕਰਦੇ ਆ ਸਰ, ਮੈਂ ਇਸ ਦਾ ਗੁੱਡ ਸੁਜੈਸ਼ਨ ਸਰ, ਤੁਹਾਡਾ ਨਾਮ ਲੈ ਕੇ ਰਮਨ ਸਰ ਦਾ ਨਾਮ ਲੈ ਕੇ ਹਰ ਬੰਦਾ ਕਹਿੰਦਾ ਕਿ ਹੁਣ ਬਹੁਤ ਅੱਛਾ ਕੰਮ ਹੋ ਰਿਹਾ, ਬਹੁਤ ਅੱਛਾ ਵਾਕਈ ਕਰ ਵੀ ਰਿਹਾ ਸਰ, ਸਰ ਤੁਹਾਡੇ ਕੋਲ ਰਿਕੁਐਸਟ ਕਰਦੇ ਆ ਇਸ ਪ੍ਰੋਸੈਸ ਨੂੰ ਫਾਸਟ ਕਰ ਦਿਓ ਤਾਂ ਕਿ ਕੋਈ ਬੰਦਾ ਕੋਰਟ ਨਾ ਜਾਵੇ ਔਰ ਟਾਈਮ ਸਿਰ ਬੰਦਾ ਨੌਕਰੀ ਲੱਗੇ। ਮਤਲਬ ਠੀਕ ਹੈ ਬਹਿਲ ਸਾਹਿਬ, ਇੱਕ ਫਾਈਨਲ ਰਿਐਕਸ਼ਨ ਤੁਹਾਡਾ, ਫਾਈਨਲ ਰਿਐਕਸ਼ਨ। ਮੈਂ ਇੱਕ ਹੋਰ ਛੋਟਾ ਜਿਹਾ ਸਵਾਲ, ਮੇਰੇ ਕੋਲ ਸਵਾਲ ਬਹੁਤ ਸਾਰੇ ਪਹੁੰਚ ਗਏ, ਬਹੁਤ ਸਾਰੇ ਬੱਚਿਆਂ ਦੇ, ਮੇਰੇ ਕੋਲ ਵੀ ਪਏ ਸਰ, ਸੈਂਟਰ ਵਾਲਾ ਵੀ ਦੱਸ ਦਿਓ ਸਰ, ਬੜੇ ਪਰੇਸ਼ਾਨ ਸੀ ਬੱਚੇ, ਕਹਿੰਦੇ 200 ਕਿਲੋਮੀਟਰ 300 ਕਿਲੋਮੀਟਰ ਜਾ ਕੇ ਸਾਨੂੰ ਸੈਂਟਰ ਬਣਾ ਕੇ ਦੇਤਾ, ਕੋਈ ਪਠਾਨਕੋਟ ਵਾਲਾ ਲੁਧਿਆਣੇ ਭੇਜਤਾ, ਕੋਈ ਲੁਧਿਆਣੇ ਵਾਲਾ ਗੁਰਦਾਸਪੁਰ ਭੇਜਤਾ। ਟੋਟਲੀ ਟੋਟਲੀ ਰੋਂਗ ਗਿਲ ਸ਼ੁਕਲਾ ਜੀ, ਦੇਖੋ ਇੱਕ ਪਾਸੇ ਤੇ ਅਸੀਂ ਟ੍ਰਾਂਸਪੇਰੈਂਸੀ ਲਿਆ ਰਹੇ ਹਾਂ, ਅਸੀਂ ਕੀ ਹੋਇਆ ਜਿਹੜਾ ਗੁਰਦਾਸਪੁਰ ਦਾ ਸਟੂਡੈਂਟ ਅੰਮ੍ਰਿਤਸਰ ਗਿਆ 67 ਕਿਲੋਮੀਟਰ, ਪਠਾਨਕੋਟ ਦਾ ਸਟੂਡੈਂਟ ਹੁਸ਼ਿਆਰਪੁਰ ਗਿਆ, ਦੈਟ ਇਜ਼ ਅਬਾਊਟ 80 ਕਿਲੋਮੀਟਰ। ਰਾਜਪੁਰੇ ਦੀ ਕੁੜੀ ਹੈ, ਰਾਜਪੁਰੇ ਦੀ ਕੁੜੀ ਹੈ ਜਲੰਧਰ, ਉਸਦਾ ਸੈਂਟਰ ਸੀ, ਰਾਜਪੁਰੇ ਦੀ ਕੁੜੀ ਹੈ ਜਲੰਧਰ ਸੈਂਟਰ ਸੀ ਉਸਦਾ। ਸਰ ਆਪਾਂ ਜਦੋਂ ਕੋਈ ਨਾਰਮਲੀ ਹੁਣ ਆਪਾਂ ਚੰਡੀਗੜ੍ਹ ਸੈਂਟਰ ਬਣਾਉਣਾ 12,000 ਬੱਚੇ ਦਾ, ਠੀਕ ਆ, ਉਹ ਹੁਣ ਗੁਰਦਾਸਪੁਰ ਤੋਂ ਬੱਚੇ ਨੇ ਵੀ ਚੰਡੀਗੜ੍ਹ ਜਾਣਾ, ਫਿਰੋਜ਼ਪੁਰ ਤੋਂ ਵੀ ਚੰਡੀਗੜ੍ਹ ਜਾਣਾ, ਫਰੀਦਕੋਟ ਤੋਂ ਵੀ ਚੰਡੀਗੜ੍ਹ ਜਾਣਾ, ਜਾਂਦੇ ਕਿ ਨਹੀਂ? ਜਦੋਂ ਆਪਾਂ ਯੂਨੀਅਨ ਟੈਰੀਟਰੀ ਦੇ ਵਿੱਚ ਕਰਦੇ ਆ ਤੇ ਕੈਂਡੀਡੇਟ ਟਰੈਵਲ ਨਹੀਂ ਕਰਦੇ। ਦੇਖੋ ਅਸੀਂ ਕੋਸ਼ਿਸ਼ ਇਹ ਕੀਤੀ ਆ ਕਿ ਉਸ ਜ਼ਿਲ੍ਹੇ ਦੇ ਵਿੱਚ ਕੈਂਡੀਡੇਟ ਦਾ ਨਾਂ ਲਿਆ ਜਾਵੇ, ਉਹਦਾ ਰੀਜ਼ਨ ਇਹ ਆ ਵੀ ਜਦੋਂ ਉਹਨੂੰ ਸੈਂਟਰ ਹੀ ਪਤਾ ਹੋਊਗਾ ਦੈਨ ਦੇ ਵਿਲ ਈਜ਼ੀਲੀ ਗੋ ਐਂਡ ਅਪਰੋਚ ਦੀ ਸੈਂਟਰ। ਅੱਜ ਕੱਲ੍ਹ ਜਿਸ ਸਮਾਜ ਦੇ ਵਿੱਚ ਆਪਾਂ ਰਹਿ ਰਹੇ ਆ ਔਰ ਜਿਵੇਂ ਸਮਾਜ ਦੇ ਵਿੱਚ ਗਿਰਾਵਟ ਆਈ ਆ, ਸੋ ਇਹ ਚੀਜ਼ਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਔਰ ਜੇ ਉਹਦੇ ਵਿੱਚੋਂ 200-400, 500-700 ਬੱਚੇ ਨੂੰ ਇੰਨੇ ਵੱਡੇ ਸਟ੍ਰੈਂਥ ਦੇ ਵਿੱਚੋਂ ਕਿਤੇ ਥੋੜਾ ਵੱਧ ਵੀ ਟਰੈਵਲ ਕਰਨਾ ਪੈ ਗਿਆ, ਪੰਜਾਬ ਹੈ ਕਿੰਨਾ ਕਾ? ਨਹੀਂ ਸਰ, 200-500 ਵਾਲੀ ਗੱਲ ਹੁੰਦੀ ਤਾਂ ਸ਼ਾਇਦ ਬਵਾਲ ਹੀ ਨਾ ਹੁੰਦਾ, ਤੁਹਾਡੇ ਤੋਂ ਪਟਿਆਲੇ ਦੀਆਂ ਤਸਵੀਰਾਂ ਪਹੁੰਚੀਆਂ ਹੋਣਗੀਆਂ, ਕੁੜੀਆਂ ਬੱਸਾਂ ਦੇ ਉੱਤੇ ਬੈਠ ਕੇ ਗਈਆਂ ਨੇ, ਬੱਸਾਂ ਦੇ ਉੱਤੇ ਬੈਠ ਕੇ ਕੁੜੀਆਂ ਗਈਆਂ ਨੇ, ਜੇ ਉਹਨਾਂ ਦੇ ਸ਼ਹਿਰ ਦੇ ਵਿੱਚ ਹੋ ਰਿਹਾ ਹੁੰਦਾ ਤਾਂ ਘਰ ਦਾ ਕੋਈ ਸਕੂਟਰ ਤੇ ਲੈ ਕੇ ਚਲਾ ਜਾਂਦਾ। ਮੇਰੀ ਰਿਕੁਐਸਟ ਆ ਚੁੱਕਾ ਸਾਹਿਬ, ਜੇ ਆਪਾਂ ਇੱਕ ਜਗ੍ਹਾ ਸੈਂਟਰ ਉਸ ਡਿਸਟ੍ਰਿਕਟ ਦਾ ਨਹੀਂ ਰੱਖ ਸਕਦੇ, ਬਿਕੋਜ਼ ਦੇਖੋ ਸੈਂਟਰ ਇੱਕ ਦਿਨ ਪਹਿਲਾਂ ਡਿਸਕਲੋਜ਼ ਹੋ ਜਾਂਦਾ, ਹਰ ਇੱਕ ਨੂੰ ਪਤਾ ਵੀ ਇਹ ਫਲਾਸ ਸਕੂਲ ਦੇ ਵਿੱਚ ਸੈਂਟਰ ਬਣਨਾ, ਉੱਥੇ ਪਤਾ ਵੀ ਕਿਹੜੇ ਇਨਵਿਜੀਲੇਟਰ ਨੇ, ਸੋ ਵੀ ਆਰ ਟ੍ਰਾਇੰਗ ਟੂ ਚੈੱਕ ਦੈਟ ਸਿਸਟਮ ਆਲਸੋ ਨਾ। ਇਨ ਸਪਾਈਟ ਆਫ ਦੇਖੋ ਇੰਨੀ ਦੇਰ ਬਾਅਦ ਇੱਕ ਟ੍ਰਾਂਸਪੇਰੈਂਸੀ ਆਈ ਆ, ਇੱਕ ਮੈਰਿਟ ਦੀ ਗੱਲ ਚੱਲੀ ਆ, ਜਿਹੜੇ ਤਰਕ ਨੇ ਉਹ ਬਹਿਲ ਸਾਹਿਬ ਨੇ ਦਿੱਤੇ ਜ਼ਰੂਰ ਨੇ, ਉਹ ਜੇ ਤੁਹਾਨੂੰ ਲੱਗ ਰਿਹਾ ਕਿ ਠੀਕ ਹੈ ਤਾਂ ਤੁਸੀਂ ਡਿਸਾਈਡ ਕਰੋ, ਪਰ ਇਸ ਸਭ ਦੇ ਵਿਚਾਲੇ ਇਹ ਭਰਤੀ ਦਾ ਮਾਮਲਾ ਜੋ ਵੀ ਹੈ, ਪਟਵਾਰੀ ਜਿਸ ਤਰੀਕੇ ਨਾਲ ਸਿਲੈਕਟ ਕੀਤੇ ਜਾਣੇ ਨੇ, ਜੇ ਕੁਐਸਚਨ ਪੇਪਰ ਦੇ ਵਿੱਚ ਕੋਈ ਗਲਤੀ ਹੈ ਤਾਂ ਕਿ ਇਹ ਜਸਟੀਫਾਈ ਹੋ ਜਾਏਗਾ ਕਿ ਕੋਈ ਗੱਲ ਨਹੀਂ ਬਾਕੀ ਐਗਜ਼ਾਮ ਦੇ ਵਿੱਚ ਹੁੰਦਾ, ਇਸ ਦੇ ਵਿੱਚ ਵੀ ਹੋ ਗਿਆ। 2,34,000 ਬੱਚੇ ਪੇਪਰ ਭਰਦੇ ਨੇ, 1,73,000 ਤੋਂ ਜ਼ਿਆਦਾ ਐਗਜ਼ਾਮ ਦਿੰਦੇ ਨੇ, ਅਤੇ ਜੇਕਰ ਗਲਤੀ ਹੋ ਰਹੀ ਹੈ ਤਾਂ ਜਵਾਬਦੇਹੀ ਲਾਜ਼ਮੀ ਤੌਰ 'ਤੇ ਤੈਅ ਹੋਣੀ ਚਾਹੀਦੀ ਹੈ। ਇਹ ਚਰਚਾ ਦੇ ਵਿੱਚ ਨਹੀਂ, ਛੋਟਾ ਜਿਹਾ ਵੱਖਵਾ ਦੇ ਉਸ ਪਾਰ ਵੀ